ਬਿਸਮਿਲ੍ਲਾਹਿਰਰਹਿਮਾਨਿਰਰਹੀਮ ਅਸਲਾਮ ਅਲੈਕੁਮ ਅਮਨ ਸਾਹਿਬ ਮਿਤ ਕਰਾਂ ਤੁਸੀਂ ਠੀਕ ਠਾਕ ਹੋ ਗਏ ਭਾਈ ਤੁਸੀਂ ਮੇਰੇ ਲਾਸਟ ਵਲੌਗ 'ਚ ਵੇਖਿਆ ਹੋਣਾ ਕਿ ਅਸੀਂ ਆਏ ਹਾਂ ਜਵਾਨਾਂ ਦੇ ਕੋਲ ਮਤਲਬ ਦਾਦਾ ਜੀ ਹੋਰਾਂ ਦੇ ਕੋਲ ਇੱਥੇ ਦਾਦਾ ਜੀ ਹੋਰਾਂ ਕੋਲ ਆਏ ਹਾਂ ਅਤੇ ਅੱਜ ਅਸੀਂ ਖਾਣ ਲੱਗੇ ਹਾਂ ਕਲੇਜੀ ਮਜ਼ੇ ਅਤੇ ਮਜ਼ਾ ਹੋਣਗੇ ਤੁਸੀਂ ਪਰਾ ਲਓ ਤੁਹਾਡੀ ਮਿਹਰਬਾਨੀ ਨਹੀਂ ਨਹੀਂ ਚਾਚੂ ਬਾਜਾ ਵੀ ਨਹੀਂ ਬਾਜਾ ਤੁਸੀਂ ਤਿੰਨ ਤੇਕਾ ਖਾ ਰਹੇ ਫਿਰ ਵੀ ਤੁਹਾਡਾ ਰਾਤ ਜੁਣਾ ਤੁਹਾਡੀ ਮਿਹਰਬਾਨੀ ਬਾਜੋ ਭਾਈਆ ਹੁਣ ਜਦ ਰੋਟੀ ਖਾਣ ਲੱਗੇ ਹਾਂ ਅਤੇ ਰੋਟੀ ਦੇ ਵਿੱਚ ਸਾਡੇ ਕੋਲ ਕੁੱਕੜੀ ਦਾ ਗੋਸ਼ਤ ਕੁੱਕੜੀ ਦੀਆਂ ਕਲੇਜੀਆਂ ਅਤੇ ਨਾਲ ਰੋਟੀਆਂ ਅਤੇ ਹੁਣ ਜਦ ਰੋਟੀ ਛੋਟੀ ਖਾਈ ਭਾਈਆ ਇਸ ਟਾਈਮ ਜਰਾ ਬੁੜੀ ਰਾਣੀ ਨੂੰ ਬਾਹਰ ਕੱਢਣ ਦੇ ਨੇ ਅਤੇ ਫਿਰ ਚੱਲਿਆ ਮਾਮੂ ਖਾਣ ਨੂੰ ਲੈਣ ਮੈਂ ਤੁਹਾਨੂੰ ਸਾਰਿਆਂ ਨੂੰ ਆਖਿਆ ਸੀ ਨਾ ਵੀ ਮੈਂ ਇੱਕ ਆਈਡੀਆ ਸੋਚਿਆ ਮਤਲਬ ਮੈਂ ਸੋਚਿਆ ਕੁਛ ਵੀ ਐਕਟਿੰਗ ਕਰਕੇ ਜਾਂ ਇਸ ਤਰ੍ਹਾਂ ਖਜ਼ਾਨਾ ਲੱਭਣਾ ਇੱਕ ਮਤਲਬ ਉਹਦੇ ਵਿੱਚ ਬੜੀਆਂ ਕਮਾਲ ਕਮਾਲ ਵੀਡੀਓ ਹੋਣਗੀਆਂ ਅਤੇ ਤੁਸੀਂ ਸਾਰਿਆਂ ਨੇ ਆਖਿਆ ਜੀ ਹਾਂ ਉਹ ਬਣਾ ਅਤੇ ਮੈਂ ਆਖਿਆ ਸੀ ਉਹ ਵੀਡੀਓ ਬਣਾਵਾਂਗਾ ਮੈਂ ਰਮਜ਼ਾਨ ਤੋਂ ਬਾਅਦ ਅਤੇ ਉਹ ਵੀਡੀਓ ਬਣਾਉਣ ਵਾਸਤੇ ਨਾ ਮੈਨੂੰ ਦੋ ਚਾਰ ਬੰਦੇ ਵੀ ਚਾਹੀਦੇ ਨੇ ਅਤੇ ਇਸ ਵਾਸਤੇ ਜਿਹੜਾ ਨਾ ਮਾਮੂ ਖਾਨ ਨੂੰ ਵੀ ਨਾਲ ਲਾ ਕੇ ਚੱਲਿਆ ਉੱਥੇ ਜਾ ਕੇ ਫਿਰ ਉਹ ਵਾਲਾ ਜਾ ਕੇ ਨਾ ਇਨਸ਼ਾਲਾ ਸ਼ੁਰੂ ਕਰਨਾ ਉਹ ਵਾਲਾ ਪ੍ਰੋਜੈਕਟ ਜੋ ਵੀ ਹੁੰਦਾ ਅਤੇ ਇਨਸ਼ਾਲਾ ਤੁਹਾਨੂੰ ਮਜ਼ਾ ਆਏਗਾ ਜਿੰਨੇ ਦਿਨ ਉਹ ਵੀਡੀਓ ਵੇਖਣੀ ਨੇ ਜ਼ੇਬ ਸਾਹਿਬ ਵਲੌਗ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਬਸ ਦੋ ਚਾਰ ਦਿਨ ਅਤੇ ਫਿਰ ਤੁਰ ਲਈਏ ਫਿਰ ਜਾ ਕੇ ਉਹ ਕੰਮ ਸ਼ੁਰੂ ਕਰਨਾ ਮਜ਼ਾ ਆਏਗਾ ਇਨਸ਼ਾਲਾ ਪੂਰਾ ਸਵਾਦ ਆਏਗਾ ਠੀਕ ਹੈ ਭਾਈਆ ਅਤੇ ਬਾਕੀ ਫਿਲਹਾਲ ਹੁਣ ਚੱਲੇ ਮਾਮੂ ਖਾਨ ਨੂੰ ਲੈਣ ਭਾਈਆ ਇਸ ਸਟਾਪ 'ਚ ਮੈਂ ਮੋਹਰ ਨੇ ਕਿਹਾ ਸੀ ਆਇਓ ਮੈਂ ਇੱਥੇ ਖਲੋਤਾ ਹੋਵਾਂਗਾ ਅਤੇ ਇੱਥੇ ਆਈ ਨਹੀਂ ਬਾਈ ਤੁਸੀਂ ਪਿੱਛੇ ਹੋ ਬੋਤਲ ਨੀ ਪਿਆਈ ਸਾਨੂੰ ਮਾਮਾ ਮੋਹਰੇ ਜਾਇਆ ਬੋਤਲ ਲੈਣ ਤੁਰ ਗਏ ਜੇ ਸਾਹਮਣੇ ਦੁਕਾਨ ਚੋਂ ਇੱਥੇ ਗਰਮੀ ਬੇਬਾਹ ਸਹੀ ਗੱਲ ਕਾਰ ਚ ਬਹਿ ਕੇ ਆਇਆ ਦਾਦਾ ਰੱਖ ਪਿੰਡੂ ਇੱਥੇ ਤੇ ਗਰਮੀ ਨਾਲ ਇੰਨਾ ਬੁਰਾ ਹਾਲ ਹੋ ਗਿਆ ਕਿ ਤਰੇ ਫੁੱਲ ਲੱਗ ਤੇ ਹੁਣ ਜਰਾ ਬੋਤਲ ਪੀਂਦੇ ਪੀਂਦੇ ਜਾਂਦੇ ਆ ਵਾਪਸ ਮਾਮੂ ਬੋਤਲ ਵੀ ਆਪਣੇ ਰੰਗ ਵਾਲੀ ਲੈ ਆਇਆ ਜੀ ਮਾਮੂ ਜੀ ਹਾਂਜੀ ਬੋਤਲ ਹੀ ਕੋਈ ਹੋਰ ਰੰਗ ਦੀ ਲੈ ਆਉਣੀ ਸਿੱਧਾ ਡਰਾਂ ਵਾਲਾ ਇੱਥੋਂ ਜਾਣਾ ਆਪਣੀ ਰਾਣੀ ਨੂੰ ਥੋੜਾ ਜਿਹਾ ਮੋਡੀਫਾਈ ਕਰਾਉਣਾ ਪਿਛਲਾ ਬੰਪਰ ਆਹ ਜਿਹੜੀ ਚੀਜ਼ ਨਾ ਇਹ ਲਾ ਕੇ ਇੱਥੇ ਪਿੱਛੇ ਸੋਹਣੇ ਜਿਹੇ ਲਾਈਟਾਂ ਲਾਵਾਂਗੇ ਜਿਵੇਂ ਦੀ ਅੱਗੇ ਲਾਈਟਾਂ ਲੱਗੀਆਂ ਅਗਲੇ ਬੰਪਰ ਚ ਤੁਹਾਨੂੰ ਵਹਾਨਾ ਐਵੇਂ ਦੀਆਂ ਲਾਈਟਾਂ ਲੱਗਣਗੀਆਂ ਪਿੱਛੇ ਅੱਗੇ ਵੀ ਉਵੇਂ ਦੇ ਲਾਈਟਾਂ ਪਿੱਛੇ ਵੀ ਉਵੇਂ ਦੇ ਲਾਈਟਾਂ ਥੋੜੀ ਜਿਹੀ ਮੋਡੀਫਿਕੇਸ਼ਨ ਕਰਾਣੀ ਭਾਈਆ ਇਹ ਲਾਈਟਾਂ ਜੇ ਜਿਹੜੀਆਂ ਪਿਛਲੇ ਬੰਪਰ ਤੇ ਲਾਣੀਆਂ ਨੇ ਐ ਪਹਿਲਾਂ ਜਦ ਰਿਫਲੈਕਟਰ ਲੱਗਾ ਇਹਨੂੰ ਲਾ ਕੇ ਤੇ ਆਹ ਲਾਈਟਾਂ ਲਾਣੀਆਂ ਨੇ ਫਿਰ ਪੂਰੀ ਸ਼ੋ ਵੱਜੇਗੀ ਪਹਿਲਾਂ ਬੰਪਰ ਖੁੱਲੇਗਾ ਬੰਪਰ ਖੁੱਲ ਕੇ ਫਿਰ ਲੱਗਣਗੀਆਂ ਲਾਈਟਾਂ ਭਾਈਆ ਲਾਈਟਾਂ ਜਿਹੜਾ ਲੱਗ ਗਈਆਂ ਜੇ ਥੋੜੀ ਜਿਹੀ ਮੋਡੀਫਿਕੇਸ਼ਨ ਕਰਾਉਣੀ ਸੀ ਨਾ ਉਹ ਹੋ ਗਈ ਹੈ ਇਹ ਚੈੱਕ ਕਰੋ ਲਾਈਟਾਂ ਲੱਗ ਗਈਆਂ ਅਤੇ ਹੁਣ ਤੁਹਾਨੂੰ ਜਿਹੜਾ ਨਾ ਬਾਲ ਕੇ ਵਹਾਉਂਦੇ ਹਾਂ ਲਾਈਟਾਂ ਇਹ ਚੈੱਕ ਕਰੋ ਜ਼ਰਾ ਓਏ ਹੋਏ ਹੋਏ ਹੈ ਨਾ ਸੰਸਕਾਰੇ ਇਸ਼ਾਰਾ ਲਾਇਓ ਜ਼ਰਾ ਇਹ ਚੈੱਕ ਕਰੋ ਜ਼ਰਾ ਜਦੋਂ ਲੈਫਟ ਹੈਂਡ ਵਾਲਾ ਇਸ਼ਾਰਾ ਲੱਗੇ ਕਰੇਗਾ ਨਾ ਉਦੋਂ ਥੱਲੋਂ ਇਸ ਤਰ੍ਹਾਂ ਲਾਈਟ ਕਰੇ ਕਰੇ ਜਦੋਂ ਬ੍ਰੇਕ ਵੱਜੇ ਕਰੇਗੀ ਨਾ ਉਦੋਂ ਵੀ ਆ ਦੋਵੇਂ ਲਾਈਟਾਂ ਬਲਣ ਕਰਨਗੀਆਂ ਭਾਈਆ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿਆ ਮੋਡੀਫਿਕੇਸ਼ਨ ਕਿਹੋ ਜਿਹੀ ਹੋਈ ਹੈ ਮਾਸ਼ਾਅੱਲਾ ਦੋਵੇਂ ਲਾਈਟਾਂ ਲੱਗ ਗਈਆਂ ਤਾਂ ਪੂੜੀਆਂ ਮੈਂ ਕਹਿੰਦਾ ਬੰਬ ਲੱਗਣ ਦੀ ਰਾਣੀ ਮਾਸ਼ਾਅੱਲਾ ਅੱਗੋਂ ਚੈੱਕ ਕਰੋ ਮਾਸ਼ਾਅੱਲਾ ਰਾਣੀ ਇਹੋ ਜਿਹੀ ਲੱਗਦੀ ਹੈ ਭਾਈਆ ਰਾਣੀ ਜਰਾ ਸਾਡੀ ਥੋੜੀ ਜਿਹੀ ਮੋਡੀਫਾਈ ਹੋ ਗਈ ਨਵੀਆਂ ਲਾਈਟਾਂ ਲਵਾ ਲਈਆਂ ਨੇ ਤੇ ਹੁਣ ਚਲੀਏ ਘਰ ਨੂੰ ਘਰ ਜਾ ਕੇ ਫਿਰ ਸਾਰੀ ਫੈਮਿਲੀ ਨੂੰ ਨਾਲ ਲਈਏ ਫਿਰ ਜਾਣਾ ਬਹਾਵਲਪੁਰ ਬਹਾਵਲਪੁਰ ਮੇਰੀ ਪਪੋੜੀ ਰਹਿੰਦੇ ਨੇ ਤੇ ਪਪੋੜੀ ਮੇਰੇ ਨਾਲ ਬੜਾ ਹੀ ਨਾਰਾਜ਼ ਨੇ ਕਹਿੰਦੇ ਨੇ ਵਿਆਹ ਤੋਂ ਬਾਅਦ ਤੋਂ ਸਾਡੇ ਕੋਲ ਚੱਕਰ ਨਹੀਂ ਲਾਇਆ ਤੇ ਇਸ ਵਾਸਤੇ ਸਾਰੀ ਫੈਮਿਲੀ ਲੈ ਕੇ ਪਪੋੜਾਂ ਕੋ ਚੱਲੇ ਆ ਸਾਡੀ ਰੋਟੀ ਪਕਣੀ ਹੈ ਭਾਈਆ ਤੇ ਡਾਰਾਂ ਵਾਲ ਜਰਾ ਨਾਲ ਸਾਡੇ ਬੜੇ ਪਿਆਰੇ ਸਬਸਕ੍ਰਾਈਬਰ ਮਿਲੇ ਨੇ ਕੀ ਹਾਲ ਚਾਲ ਠੀਕ ਠਾਕ ਹੋ ਸਭ ਠੀਕ ਠਾਕ ਸਭ ਫਿੱਟ ਮਜ਼ਾ ਆਉਂਦਾ ਕਿ ਨਹੀਂ ਵੀਡੀਓ ਵੇਖਣ ਦਾ ਸ਼ੁਕਰੀਆ ਲਵ ਯੂ ਭਾਈਆ ਭਾਈਆ ਦੁਪਹਿਰ ਦੇ 2 ਵਜ ਗਏ ਨੇ ਦਾਦਾ ਜੀ ਕੇ ਪਿੰਡ ਉੱਪਰ ਗਏ ਆ ਇੱਥੋਂ ਹੁਣ ਫੈਮਿਲੀ ਨਾਲ ਲੈਣਾ ਤੇ ਫਿਰ ਬਹਾਵਲਪੁਰ ਜਾਣਾ ਬਹਾਵਲਪੁਰ ਜਾਣਾ ਜਾਂਦਾ ਸ਼ਾਮ ਪੈ ਜਾਣੀ ਸਾਨੂੰ ਇਹ ਉੱਪਰ ਗਏ ਜਿਸ ਦਾਦਾ ਜੀ ਕੇ ਘਰ ਤੇ ਇੱਥੋਂ ਹੁਣ ਫੈਮਿਲੀ ਨਾਲ ਲੈਣੇ ਆ ਸਭ ਤੋਂ ਪਹਿਲਾਂ ਤੁਸੀਂ ਮਿਲੋ ਮੇਰੇ ਫੁੱਫੜ ਦੇ ਨਾਲ ਅਸਦ ਹੋਰਾਂ ਦੇ ਅੱਬੂ ਦੇ ਨਾਲ ਅਸਲਾਮ ਅਲੈਕੁਮ ਕੀ ਹਾਲ ਚਾਲ ਠੀਕ ਠਾਕ ਤੇ ਨਹੀਂ
ਨਹੀਂ ਤੇਰੇ ਕੋ ਖਲੋਤੇ ਬੰਦਾ ਠੀਕ ਠਾਕ ਰਹਿੰਦਾ ਭਾਈ ਅੱਲਾ ਤਾਲੂ ਸੇ ਪਤਾ ਤੁਹਾਡੀ ਬੜੀ ਬੜੀ ਉਮਰ ਹੋਏ ਤੁਹਾਡੀ ਠੰਡਿਆ ਵੇਖੀਏ ਕਿਤੇ ਕੋਈ ਦੁੱਖ ਨਾ ਤੁਹਾਨੂੰ ਪਤਾ ਵੇਖੀਏ ਕੋਈ ਆਮੀਨ ਤੈਨੂੰ ਦੋ ਪਚੇੜਾ ਮਾਰਾਂ ਤੇ ਫੇਰ ਇੱਥੇ ਤੂੰ ਤਾਂ ਖਾਣਾ ਭੁੱਖੇ ਮੈਂ ਬੜਾ ਟੁੱਕ ਬੜੀਆਂ ਰੋਟੀਆਂ ਪਕਾਈਆਂ ਬਹੁਤ ਗਈਆਂ ਸਨ ਠੋਕਰੀਆਂ ਮੈਂ ਮੈਂ ਭਾਜੀ ਨੇ ਮੇਰੇ ਕੋਲ ਤੁਹਾਨੂੰ ਘੁੰਮ ਜਾਣਾ ਤੂੰ ਵੇਚੀ ਰਹਿ ਜਾਣਾ ਨਾ ਠੀਕ ਚੱਚ ਮੋਟੂ ਫੋਨ ਕਰੇ ਸਾਰੇ ਜੀ ਗੱਡੀ 'ਚ ਬਹਿ ਗਏ ਜੇ ਇੱਕ ਥੱਲੇ ਕੁੱਕੜੀ ਆ ਗਈ ਤੇ ਇਹ ਵੀ 50,000 ਦੀ ਹੋਣੀ ਧਿਆਨ ਨਾਲ ਮੈਂ ਜਾਣ ਡਿਆ ਚਾਰ ਵੱਜ ਕੇ 21 ਮਿੰਟ ਹੋ ਗਏ ਜੇ ਤੇ ਇਸ ਟਾਈਮ ਅਸੀਂ ਹਾਸਲਪੁਰ ਪਹੁੰਚ ਗਏ ਹਾਂ ਜੀ ਅਸੀਂ 8 ਟੋਟਲ ਗੱਡੀ ਦੇ ਵਿੱਚ ਵੱਡੇ ਛੋਟੇ ਸਾਰੇ ਪਾ ਕੇ ਤੇ ਬੜੇ ਔਖਾ ਫਸ ਫੁਸ ਕੇ ਬੈਠੇ ਹਾਂ ਤੇ ਆਸ ਪਾਸ ਵਲੋਗ ਨਹੀਂ ਪਤਾ ਕਰਨ ਦਾ ਚੁੱਪ ਚਪੀ ਤਾਂ ਜਾਣ ਡੇ ਹਾਂ ਭਾਈ ਆ ਸ਼ਾਮ ਦੇ 6 ਵੱਜ ਗਏ ਜੇ ਤੇ ਅਸੀਂ ਇਸ ਟਾਈਮ ਬਹਾਵਲਪੁਰ ਉੱਪਰ ਗਏ ਹਾਂ ਆਪਣੀ ਫੁੱਫੋ ਘਰ ਜਾਂਦੇ ਜਾਂਦੇ ਉਹ ਸਾਹਮਣੇ ਖਲੋਤਾ ਕਾਕਾ ਪੋਏਗੇ ਚਲੋ ਜੀ ਮਾਮੂਲੀ ਚੱਲੇ ਨੀ ਲੱਗਦਾ ਭਾਈ ਯਾਰ ਜਿਹੜਾ ਪੱਪੂ ਘਰ ਉੱਪਰ ਗਿਆ ਕਦਰਾਂ ਨਾਲ ਮਿਲ ਲਿਆ ਪੱਪੂ ਨਾਲ ਮਿਲ ਲਿਆ ਸਾਰਾ ਨਾਲ ਮਿਲ ਗਿਆ ਤੇ ਹੁਣ ਜਰਾ ਪਾਣੀ ਪੀਣ ਲੱਗੇ ਹਾਂ ਬਿਸਮਿਲ੍ਲਾਹਿ ਰਹਿਮਾਨ ਰਹੀਮ ਚੱਲੇ ਆਪਣੇ ਮਾਮੂ ਘਰ ਅੰਦਰ ਵੇਖ ਲਓ ਤੁਹਾਡੇ ਪਸੰਦ ਹੀ ਲੈ ਕੇ ਆਏ ਨਾ ਬੋਤਲ ਬਿਲਕੁਲ ਪਤਾ ਹੀ ਹੋਣਾ ਹੁਣ ਅਸੀਂ ਕੀ ਪੀਣੀ ਓਏ ਮਹਿਮਾਨ ਵਾਸਤੇ ਇੱਕੋ ਹੀ ਗਲਾਸ ਲਿਆਂਦਾ ਜੇ ਭਾਈ ਜਾਨ ਮਹਿਮਾਨ ਆਏ ਨੇ ਅਸੀਂ ਥੋੜੀ ਜਿਹੀ ਇਹਨਾਂ ਨੂੰ ਰਨਿੰਗ ਕਰਵਾਉਣ ਡਿਆ ਤਾਂ ਕਿ ਪਤਲੇ ਹੋ ਜਾਣ ਅੱਛਾ ਇਸ ਟਾਈਮ ਆਪਣੇ ਕਜ਼ਨਾਂ ਨਾਲ ਬਹਿ ਕੇ ਗੱਪਾਂ ਸ਼ੱਪਾਂ ਲਾਉਣ ਡਿਆ ਇੱਧਰ ਮਿਲੋ ਜਰਾ ਕੇਕ ਭਾਈ ਦੇ ਨਾਲ ਅਸਲਾਮ ਅਲੈਕੁਮ ਕੇਕ ਭਾਈ ਦਾ ਦੋਸਤ ਇਹ ਵੀ ਦੋਸਤ ਹੈ ਬਾਕੀ ਉਹ ਸਾਮਾ ਤੇ ਸਾਧ ਇਹ ਵੀ ਕਜ਼ਨ ਹੈ ਦੋਵੇਂ ਤੇ ਆਪਣੇ ਮਾਮੂ ਜਾਨ ਹਸਨ ਵਾਲੇ ਕੋਲ ਗੱਲ ਕੀਤੀ ਤੁਹਾਨੂੰ ਹੁਣ ਇੱਕ ਮਜ਼ੇਦਾਰ ਗੱਲ ਦੱਸਾਂ ਚਲੋ ਮਜ਼ਾਕ ਮਜ਼ੂਕ ਤੇ ਹੋ ਗਿਆ ਇਹ ਸਾਮਾ ਮੇਰੇ ਤੋਂ ਵੱਡਾ ਆ ਲੱਗਾ ਵੱਡਾ ਮੇਰੇ ਤੋਂ ਲੱਗਦਾ ਇੱਕ ਮਿੰਟ ਕਿਸੇ ਪਾਸੇ ਲੱਗਦਾ ਮੇਰੇ ਤੋਂ ਵੱਡਾ ਉਹ ਉਹਦੇ ਤੋਂ ਵੱਡਾ ਤੇ ਮੇਰੇ ਤੋਂ ਵੱਡਾ ਹੋਣਾ ਹੀ ਹੈ ਫਿਟਰ ਕਿੱਥੇ
ਭਾਈ ਅਸੀਂ ਆਪਣੀ ਫੁੱਫੋਰਾਂ ਕੋਲ ਪਹੁੰਚ ਗਏ ਹਾਂ ਅਤੇ ਕੱਲ੍ਹ ਜਿਹੜਾ ਨਾ ਅਸੀਂ ਜਾਣਾ ਕਿ ਅਤੇ ਕੱਲ੍ਹ ਦਾ ਵਲੋਗ ਬੜਾ ਮਜ਼ੇਦਾਰ ਹੋਣ ਵਾਲਾ ਉਰਦੂ ਵਾਲਾ ਵਲੋਗ ਚ ਆਏਗਾ ਤੁਸੀਂ ਜ਼ਰੂਰ ਵੇਖਿਓ ਚਾਹੇ ਸਾਡਾ ਅੱਜ ਦਾ ਵਲੋਗ ਜਿੱਥੇ ਚੰਗਾ ਲੱਗਿਆ ਲਾਈਕ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਫਿਰ ਮਿਲਾਂਗੇ ਵੀਡੀਓ ਚ ਅੱਲਾ ਹਾਫਿਜ਼।